पर थोड़े ते जिहड़े सवाल खड़े हो रहे ने ओह शब्दावली नूं लैके हो रहे ने कि तुसीं गालां कढ़ियां ने गंदियां गालां कढ़ियां ने उपर यार थल्ले देखो वीडियो चेक कर लियो मैं ओहदे च दिखाई नहीं दिंदा गाल करदा होया किसे दी किसे बंदे दी वाई दी ए वी दस दियो कि ओह गालां आखिर कढ कौन रिहा कि मेरे अंदर वर्ती नहीं गई ना ही असीं पुलिस नूं कोई गाल कढ़ी आ किसे बंदे दी वाई मुलाजम नाल एक तरीके दा बहस रहे हो मैडम जा रहे रस्ते दूसरे बंद रोक रहे सानू भी रोक लिया असीं आम बंदे दी तरह चलो खड़ जाओ आपका चेकिंग करा दिंदे चेकिंग कराने वास्ते असीं खड़ गए इन्ने नूं मुलाजम आ गए ना किधर चले तुसीं गलत शब्दावली ना वरती जाए इना कहे तो भड़क गए कहते फिर क्यों गया एमएलए भी फिर ज्यो कह के पास जे बड़बड़ा लग गए जिवें मुंह च गालां जी कढ़न लग गए इन्ने नूं दूजा मुलाजम आ गया उन्होंने नाल ही सीगे दो मुलाजम वो कहिंदे बई जी असीं गलती की माफी मांगते हैं तुम जावड़ो इन्हों का बीपी बूपी बढ़ जाता है इन्हे मारदा कैम मोबाइल लैके आ गया मैं हाथ ना मोबाइल थले करता मैं वीडियो बनाने की गल अभी भजे जाने इतने ही खड़े हाँ कोई गलबात है तो तुम आपकी चेकिंग कर लो जो कुछ करना ता ही एक दिन पहला मैं अपनी वाइफ ना उदो भी इना इसे बंद ने मतलब उदो भी बदतमीजी की सा मैं मेरी वाइफ थले रोक लिया अद्धा घंटा अभी खड़े रहे मैं इन्हों कागज भी दिखा दे डॉक्यूमेंट उदो भी मैं इन्होंने दसा मैं जी मैं एमएलए कोई क्रिमिनल नहीं गा कोई गैंगस्टर नहीं फिर मैंने उत्ते आपके गनमैन बुलाने पे फिर इन्होंने यकीन आया फिर इन्होंने भेजा कोई इस बाबत मैं एस एस पी चंडीगढ़ में फोन कर चुका कल उस जगह से खड़ के मैं क्या जी कई बार पुलिस फैडअप होंगी है परेशान होंगी है घरे भी परेशानी होंगी है कोई अफसर कुछ कह दिंदा दिमागी तौर पर काइंडली इन्हां नूं समझाओ बुला के भी एक चुने हुए नुमाइंदे नाल किवें गलबात करी जांदी है सो मैं उत्थे गल आपदी खत्म करती सी चलो ते हुण विरोधियां कोले कोई होर चीज तां हैगी नहीं कि पंजाब च की माड़ा हो रहा अज तक जदों दी सरकार बणी है एक भी चीज इन्हां ने सरकार दे उल्ट नहीं कही भी सरकार ने आ जिहड़ा काम आ पंजाबियां वास्ते माड़ा कीता सवाल खड़े हो रहे ने शब्दावली नूं लैके हो रहे ने कि तुसीं गालां कढ़ियां ने गंदियां गालां कढ़ियां ने पुलिस मुलाजमां नूं सही है ये तुहानूं लगदा है कि जिवें तुसीं कहा मैं तुहाडी ही गल मैं ओहदे च दिखाई नहीं दिंदा गाल कढ़दा होया किते भी मैं सगो उल्टा देखो जे सुभाविक तौर ते आ जदों किसे नाल आपां बैठे आ पंजाबी विच वैसे ही कह दिंदे कोई नहीं देखदे इहनूं जां कुछ बोल दिंदे आ पर मैं किसे नूं कोई गाल नहीं कढ़ी ओह गालां कौन कढ रहे ओह बंदे बोल रहे सीगे उहनां दे दोन्ने मुलाजमां ने माफी मंगी जी इहदा बीपी वध जांदा तुसीं छड्डो इस गल नूं जी अगर वीडियो बनाउणी हुंदी तां असीं बना के ओह एस एस पी नूं कंप्लेंट कर सकदे सीगे पर असीं एस एस पी साहिब नूं इही कहा भी इहनां नूं समझाओ बस भी इह ਕੋਈ ਅਸੀਂ ਗੈਂਗਸਟਰ ਜਾਂ ਕ੍ਰਿਮੀਨਲ ਨਹੀਂ ਗੇ ਵੀ ਇਸ ਤਰੀਕੇ ਨਾਲ ਵਰਤਾਵ ਕਰਦੇ ਆ ਤਾਂ ਆਮ ਲੋਕਾਂ ਨਾਲ ਕਿਵੇਂ ਕਰਨਗੇ ਜੀ ਬਿਲਕੁਲ ਇਹਨਾਂ ਦੱਸਣ ਦੇ ਬਾਅਦ ਜੀ ਤਾਂ ਹੀ ਮੈਂ ਜਾਣਨਾ ਚਾਹੁੰਦੀ ਹਾਂ ਕਿ ਤੁਸੀਂ ਇਹ ਵੀ ਦੱਸ ਦਿਓ ਕਿ ਉਹ ਗਾਲਾਂ ਆਖਿਰ ਕੱਢ ਕੌਣ ਰਿਹਾ ਕਿਉਂਕਿ ਜਿਵੇਂ ਹੀ ਉਹ ਵੀਡੀਓ ਆਈ ਹੈ ਸਭ ਤੋਂ ਜ਼ਿਆਦਾ ਉਹਦੇ ਵਿੱਚ ਜੇਕਰ ਬੁਰਾ ਲੱਗ ਰਿਹਾ ਤਾਂ ਉਹ ਗਾਲਾਂ ਨੇ ਉਹ ਮੈਂ ਵੀ ਸੁਣੀ ਹੈ ਤੇ ਉਹ ਬਹੁਤ ਸਾਰੇ ਲੋਕ ਹੋਰਾਂ ਨੇ ਵੀ ਸੁਣੀ ਹੋਏਗੀ ਤਾਂ ਉਹ ਚੀਜ਼ ਬਹੁਤ ਮਾੜੀ ਲੱਗ ਰਹੀ ਹੈ ਇਸ ਕਰਕੇ ਮੈਂ ਜਾਣਨਾ ਚਾਹੁੰਦੀ ਹਾਂ ਕਿ ਉਹ ਮਾੜੀ ਸ਼ਬਦਾਵਲੀ ਪੁਲਿਸ ਵੱਲੋਂ ਵਰਤੀ ਗਈ ਜਾਂ ਫਿਰ ਤੁਹਾਡੇ ਵੱਲੋਂ ਵਰਤੀ ਗਈ ਮੇਰੇ ਵੱਲੋਂ ਵਰਤੀ ਨਹੀਂ ਗਈ ਨਾ ਹੀ ਅਸੀਂ ਪੁਲਿਸ ਨੂੰ ਕੋਈ ਗਾਲ ਕੱਢੀ ਆ ਹੁੰਦਾ ਤਾਂ ਇੰਟੈਂਸ਼ਨਲੀ ਕਿਸੇ ਨੂੰ ਕਹਿਣਾ ਉਹਦੇ ਨਾਲ ਮੂੰਹ ਕਰਕੇ ਤੇ ਉਹਨੂੰ ਗਾਲ ਕੱਢਣਾ ਇੱਕ ਸੁਭਾਵਿਕ ਤੌਰ ਤੇ ਕਿਸੇ ਨਾਲ ਗੱਲਬਾਤ ਕਰਨੀ ਉਹ ਗੱਲ ਆਏ ਹੋ ਜਾਂਦੀ ਆ ਵੀ ਹਾਂ ਕੋਈ ਨੀ ਇਹਨੇ ਐਂ ਕੀਤਾ ਕੋਈ ਨੀ ਵੇਖਦੇ ਆ ਜਾਂ ਕਰਦੇ ਆ ਬਟ ਉਹ ਗਾਲ ਅਸੀਂ ਕਿਸੇ ਨੇ ਕੱਢੀ ਨੀ ਜੀ ਉੱਥੇ ਜਦੋਂ ਮੋਬਾਈਲ ਉਹਨਾਂ ਨੇ ਥੱਲੇ ਕੀਤਾ ਉਹ ਹਾਪੜ ਦਾਪੜ ਗਏ ਆਪਦੇ ਆਪ ਹੀ ਦੂਜੇ ਦੋ ਮੁਲਾਜ਼ਮ ਜਿਹੜੇ ਸੀ ਉਹ ਕਹਿੰਦੇ ਭਾਈ ਜੀ ਤੁਸੀਂ ਜਾਓ ਇਹਨਾਂ ਦਾ ਬੀਪੀ ਵੱਧ ਜਾਂਦਾ ਕੋਈ ਚੱਕਰ ਨੀ ਤੁਸੀਂ ਚਲੇ ਜਾਓ ਹੁਣ ਇੰਨੀ ਗੱਲ ਹੋਈ ਮੈਂ ਉਹਦੇ ਬਾਰੇ ਐਸ ਐਸ ਪੀ ਚੰਡੀਗੜ੍ਹ ਨੂੰ ਦੱਸਤਾ ਉਹ ਗੱਲ ਖਤਮ ਹੋ ਗਈ ਪਤੇ ਸੀ ਬਟ ਮੇਰੇ ਵਾਸਤੇ ਤਾਂ ਕੋਈ ਉਹ ਹੈ ਨੀ ਸੀਗੀ ਗੱਲ ਪਰ ਚਲੋ ਜੇ ਕੁਛ ਹੋਰ ਨੀ ਕੁਛ ਮਿਲਦਾ ਤਾਂ ਵਿਰੋਧੀਆਂ ਨੇ ਇਹੀ ਕੋਸ਼ਿਸ਼ ਕਰਨਾ ਜੀ
ਤੇ ਤੁਸੀਂ ਕੱਲ ਜਾ ਕੇ ਫਿਰ ਗੱਲਬਾਤ ਕਰੋਗੇ ਉਹਨਾਂ ਦੇ ਨਾਲ ਪੁਲਿਸ ਕਰਮੀ ਜਿਹਦੇ ਨਾਲ ਜਿਹੜੇ ਤੁਹਾਡੇ ਨਾਲ ਉਲਝੇ ਨਹੀਂ ਮੈਂ ਉਹਨਾਂ ਨਾਲ ਕੀ ਗੱਲਬਾਤ ਕਰਨੀ ਹੈ ਮੈਂ ਐਸਐਸਪੀ ਨੂੰ ਕਹਤਾ ਜੀ ਉਹ ਆਪ ਹੀ ਗੱਲ ਕਰਨਗੇ ਉਹਨਾਂ ਦੇ ਮੁਲਾਜ਼ਮ ਉਹ ਸਮਝਾਉਣਗੇ ਉਹਨਾਂ ਨੂੰ ਵੀ ਕੀ ਤਰੀਕੇ ਨਾਲ ਬਿਹੇਵ ਕਰੀਦਾ ਜੀ ਮੇਰਾ ਫਰਜ਼ ਤਾਂ ਉਹਨਾਂ ਹੀ ਬਣਦਾ ਸੀ ਵੀ ਮੈਂ ਉਹਨਾਂ ਦੇ ਜਿਹੜੇ ਸੀਨੀਅਰ ਉਹਨਾਂ ਨੂੰ ਦੱਸਾਂ ਤੇ ਜਿਹੜੇ ਵਿਰੋਧੀ ਕਹਿ ਰਹੇ ਨੇ ਕਿ ਇਹ ਸ਼ਬਦਾਵਲੀ ਸ਼ੋਭਾ ਨਹੀਂ ਦਿੰਦੀ ਇੱਕ ਐਮਐਲਏ ਨੂੰ ਉਹਨਾਂ ਨੂੰ ਫਿਰ ਤੁਸੀਂ ਕੀ ਕਹੋਗੇ ਪਹਿਲੀ ਗੱਲ ਤਾਂ ਮੈਂ ਕੀਤਾ ਨਹੀਂ ਮੈਂ ਜਿਹੜੇ ਵਿਰੋਧੀ ਕਹਿ ਰਹੇ ਮੈਂ ਟਵੀਟ ਕੀਤਾ ਇਹਨਾਂ ਨੂੰ ਇਹ ਪੁੱਛੋ ਵੀ ਤੁਸੀਂ ਆਪਦੀ ਟਰਮ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ 2017 ਤੋਂ 22 ਵਾਲੀ ਚ ਸਾਰੇ ਲੀਡਰ ਸਾਹਿਬਾਨ ਤੁਹਾਡੇ ਨਾਲ ਬੈਠੇ ਸੀ ਤੁਸੀਂ ਮੁੱਖ ਮੰਤਰੀ ਨੂੰ ਗਾਲ ਕੱਢੀ ਸੀ ਤੁਹਾਨੂੰ ਚੇਤੇ ਹੋਊਗਾ ਤੁਹਾਡਾ ਤਾਂ ਜਮਾਂ ਸਾਹਮਣੇ ਲਾਈਵ ਚੈਨਲ ਤੇ ਜਮਾਂ ਬਿਲਕੁਲ ਸਾਹਮਣੇ ਤੁਸੀਂ ਗਾਲ ਕੱਢੀ ਤੇ ਨਾਲ ਦੇਣੇ ਤੁਹਾਨੂੰ ਚੁੱਪ ਕਰਾਇਆ ਸੀਗਾ ਉਦੋਂ ਫੋਰਚੂਨਰ ਗੱਡੀ ਵੀ ਉਹਨਾਂ ਨੂੰ ਰੜਕਦੀ ਰਹੀ ਤੇ ਹੁਣ ਫੇਰ ਖਹਿਰਾ ਸਾਹਿਬ ਦਾ ਟਵੀਟ ਜਿਹੜਾ ਬੜੀ ਜਲਦੀ ਆਇਆ ਖਹਿਰਾ ਸਾਹਿਬ ਨਾਲ ਪਿਆਰ ਜ਼ਿਆਦਾ ਇਹ ਪਿਆਰ ਕਰਕੇ ਹੈ ਪਿਆਰ ਕਰਕੇ ਹੀ ਹੈ ਜੀ ਬੜਾ ਧਿਆਨ ਰੱਖਦੇ ਆ ਵੀ ਕੀ ਕਰਦੇ ਕੀ ਨਹੀਂ ਚਲੋ ਇੰਨਾ ਕੁ ਤਾਂ ਹੈਗਾ ਉਹਨਾਂ ਨੂੰ ਵੀ ਇਹ ਵੇਖਦੇ ਰਹਿੰਦੇ ਕੀ ਕਰਦੇ ਆ ਜੀ ਪਰ ਫਿਰ ਵੀ ਮੈਂ ਚਾਹੂੰਗੀ ਕਿ ਇਸ ਘਟਨਾ ਦੇ ਉੱਤੇ ਇੱਕ ਐਮਐਲਏ ਹੋਣ ਦੇ ਨਾਤੇ ਤੁਸੀਂ ਖੁਦ ਕੀ ਕਹਿਣਾ ਚਾਹੋਗੇ ਕਿਉਂਕਿ ਐਵੇਂ ਦੀਆਂ ਜਦੋਂ ਵੀਡੀਓਜ਼ ਆਉਂਦੀਆਂ ਨੇ ਸਾਨੂੰ ਮੀਡੀਆ ਵਾਲਿਆਂ ਨੂੰ ਵੀ ਦਿਖਾਉਣ ਲੱਗੇ ਇੱਕ ਵਾਰ ਮਹਿਸੂਸ ਹੁੰਦਾ ਕਿ ਨਹੀਂ ਹੋਣਾ ਚਾਹੀਦਾ ਸੀ ਪੁਲਿਸ ਵੀ ਹੈ ਚਾਹੇ ਜਿਹੜੇ ਐਮਐਲਏ ਨੇ ਵਿਧਾਇਕ ਨੇ ਜੀ ਦੇਖੋ ਮੈਡਮ ਇੱਕ ਗੱਲ ਹੁੰਦੀ ਹੈ ਤੁਸੀਂ ਜਦੋਂ ਆਪਦੀ ਵਾਈਫ ਜਾਂ ਤੁਸੀਂ ਆਪਦੇ ਹਸਬੈਂਡ ਨਾਲ ਜਾਓ ਕਿਤੇ ਉਹਦੇ ਮਗਰੋਂ ਤੁਸੀਂ ਵੀ ਇਹ ਦੱਸੋਗੇ ਆਪਦੀ ਡੈਜ਼ਿਗਨੇਸ਼ਨ ਵੀ ਮੈਂ ਕੋਈ ਗਲਤ ਬੰਦਾ ਨਹੀਂ ਗਾ ਮੈਂ ਇੱਕ ਰਿਪੋਰਟਰ ਆ ਮੈਂ ਆਪਦੇ ਚੈਨਲ ਦਾ ਰੀਪ੍ਰੈਜੈਂਟੇਟਿਵ ਆ ਮੈਂ ਕੋਈ ਕ੍ਰਿਮੀਨਲ ਨਹੀਂ ਗਾ ਕੋਈ ਗੈਂਗਸਟਰ ਨਹੀਂ ਗਾ ਤੇ ਉਦੋਂ ਮਗਰੋਂ ਵੀ ਜੇ ਤੁਸੀਂ ਤੁਹਾਡੇ ਕਾਗਜ਼ ਵੀ ਪੂਰੇ ਹੋਣ ਤੁਹਾਡੀ ਗੱਡੀ ਚੈਕਿੰਗ ਵੀ ਹੋ ਜੇ ਫਿਰ ਵੀ ਤੁਹਾਨੂੰ ਕੋਈ ਅੱਧਾ ਪੌਣਾ ਘੰਟਾ ਬਿਨਾਂ ਗੱਲ ਤੋਂ ਕਢਾਈ ਰੱਖੇ ਤਾਂ ਤੁਹਾਨੂੰ ਐਂ ਲੱਗੂਗਾ ਵੀ ਕਿਤੇ ਨਾ ਕਿਤੇ ਜੈਪੀ ਆ ਵੀ ਲੋਕਾਂ ਨਾਲ ਸ਼ਾਇਦ ਐਂ ਕਰਦੇ ਆ ਸਾਰਿਆਂ ਨਾਲ ਜੀ ਪਰ ਉਹ ਸ਼ਾਇਦ ਗਾਲਾਂ ਕਰਕੇ ਜ਼ਿਆਦਾ ਹੋ ਗਿਆ ਕਿਉਂਕਿ ਮੈਂ ਜੇ ਹੋਊਂਗੀ ਤਾਂ ਮੈਂ ਮੇਰੇ ਮੂੰਹ ਗਾਲਾਂ ਨਹੀਂ ਨਿਕਲਣਗੀਆਂ ਮੈਂ ਜ਼ਰੂਰ ਮੈਂ ਤੁਹਾਨੂੰ ਕਹਿ ਰਿਹਾ ਵੀ ਮੈਂ ਗਾਲ ਨਹੀਂ ਕੱਢੀ ਗੀ ਦੂਜੀ ਗੱਲ ਇਹ ਆ ਸਬੈਕੀ ਤੌਰ ਤੇ ਸਾਡੇ ਮੇਰੇ ਨਾਲ ਮੁੰਡੇ ਵੀ ਸੀਗੇ ਮੇਰੇ ਗਨਮੈਨ ਵੀ ਸੀਗੇ ਅਸੀਂ ਸਬੈਕੀ ਤੌਰ ਤੇ ਇਹਨਾਂ ਨਾਲ ਗੱਲ ਕੀਤੀ ਕੋਈ ਨੀ ਵੀ ਦੇਖਦੇ ਆ ਕਰਦੇ ਆ ਹੋਰ ਇਹ ਤੋਂ ਵੱਧ ਕੋਈ ਗੱਲ ਨੀ ਹੋਈਗੀ ਉਹਦੇ ਬਾਰੇ ਮੈਂ ਐਸਐਸਪੀ ਚੰਡੀਗੜ੍ਹ ਨੂੰ ਉਸੇ ਪਲੇਸ ਤੇ ਖੜ ਕੇ ਕਾਲ ਵੀ ਕਰਤੀ ਸੀ ਤੋ ਮੇਰੇ ਵੱਲੋਂ ਉੱਥੇ ਨਿਬੜ ਗਿਆ ਸੀ ਮੈਂ ਕਿਹਾ ਜੀ ਇਹਨਾਂ ਨੂੰ ਸਮਝਾ ਦੋ ਹੋਰ ਮੈਂ ਕੋਈ ਕੰਪਲੇਂਟ ਨਹੀਂ ਕਰਦਾ ਕਿਉਂਕਿ ਇਸ ਤਰੀਕੇ ਨਾਲ ਗੱਲ ਕਰਨੀ ਚਾਹੀਦੀ ਹੈ ਜੀ ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕੀਤੀ ਹੈ ਤੁਸੀਂ ਤਫਸੀਲ ਚ ਜਾਣਕਾਰੀ ਦਿੱਤੀ ਹੈ